ਸਿੰਘ ਮਹਾਰਾਜ ਕਹਿੰਦੇ ਮੇਰੇ ਖਾਲਸੇ ਦਾ ਇਤਨਾ ਵੱਡਾ ਰਾਜ ਸਾਜ ਹੋ ਗਿਆ। ਲੱਖ ਲਗਾਰਾ ਤੇ ਲੱਖ ਨਿਸ਼ਾਨ ਜਦੋਂ ਸਾਰੇ ਵੰਡ ਤੇ ਰਾਜ ਕਰਨਾ ਨਾ ਖਾਲਸੇ ਨੇ, ਮੇਹ ਕਲੰਕ ਅਵਤਾਰ ਨੇ ਚੜ੍ਹਨਾ ਉਦੋਂ ਦੀ ਗੱਲ ਹੈ। ਮਹਾਰਾਜ ਕਹਿੰਦੇ ਲੱਖ ਲਗਾਰਾ ਤੇ ਲੱਖ ਨਿਸ਼ਾਨ ਖਾਲਸੇ ਦੀ ਅਗਵਾਈ ਕਰਦਾ ਚੱਲੇਗਾ। ਖਾਸ ਸਵਾਈ ਮੋਜਲੈ ਨੇ ਜੈ ਲੱਖ ਨਿਸ਼ਾਨ, ਵਾਹਿਗੁਰੂ ਦਾ ਖਾਲਸਾ ਜੀਤੈ ਸੱਤਰ ਚੌਦਾਂ। ਇਹ ਵਰਦਾਨ ਦੇਤਾ ਮਹਾਰਾਜ ਕਹਿੰਦੇ ਵਾਹਿਗੁਰੂ ਦਾ ਖਾਲਸਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਪਹਿਲੀ ਜੰਗ ਫਤਿਹ ਕੀਤੀ ਬੰਗਾਣੀ ਦੀ, ਤੇ ਸਿੰਘ ਆ ਕੇ ਵਧਾਈਆਂ ਦੇਣ ਲੱਗੇ, ਮਹਾਰਾਜ ਜੀ ਵਧਾਈਆਂ ਤੁਹਾਡੀ ਫਤਿਹ ਹੋਈ। ਮਹਾਰਾਜ ਕਹਿੰਦੇ ਨਹੀਂ ਸਿੰਘੋ, ਇਹ ਮੇਰੀ ਫਤਿਹ ਨਹੀਂ ਹੋਈ। ਕਹਿੰਦੇ ਜੀ ਫਿਰ ਹੋਰ ਕਿਹਨੂੰ ਫਤਿਹ ਮਿਲੀ ਆ? ਮਹਾਰਾਜ ਕਹਿੰਦੇ ਫਤਿਹ ਲਈ ਆ ਖਾਲਸੇ ਨੇ। ਕਹਿੰਦੇ ਜੀ ਖਾਲਸਾ ਵੀ ਤੁਹਾਡਾ ਹੀ ਹੈ? ਮਹਾਰਾਜ ਕਹਿੰਦੇ ਨਹੀਂ ਖਾਲਸਾ ਜੀ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਕਹਿੰਦੇ ਖਾਲਸਾ ਵਾਹਿਗੁਰੂ ਦਾ, ਫਤਿਹ ਵੀ ਵਾਹਿਗੁਰੂ ਦੀ। ਉੱਥੋਂ ਫਿਰ ਸਾਡੀ ਇਹ ਫਤਿਹ ਆਰੰਭ ਹੋਈ। ਵਾਹਿਗੁਰੂ ਦਾ ਖਾਲਸਾ ਜੀਤਾ ਸੱਤਰ ਚੌਗਾਨ। ਕਲੰਗੀਧਰ ਕਹਿੰਦੇ ਚਾਰੇ ਦਿਸ਼ਾਵਾਂ ਨੂੰ ਫਤਿਹ ਕਰੇਗਾ ਮੇਰਾ ਖਾਲਸਾ। ਜਹਿ ਲਾਲ ਚ ਗੁਣ ਕਵ ਕਹਿਓ ਦਾਸ ਗੋਬਿੰਦ ਸਮਾਜ। ਮਹਾਰਾਜ ਕਹਿੰਦੇ ਵੀ ਇਹ ਨਾ ਕਰੋ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਾਲਚ ਕਰਿਆ ਕਿ ਮੈਨੂੰ 9 ਲੱਖ ਘੋੜਾ ਚਾਹੀਦਾ, ਮੈਨੂੰ 1.25 ਲੱਖ ਹਾਥੀ ਚਾਹੀਦਾ, ਮੈਨੂੰ 1 ਲੱਖ ਤੰਬੂ ਕਨਾਤਾਂ ਚਾਹੀਦੀਆਂ ਨੇ ਸ਼ਾਹੀ ਸ਼ਮਿਆਨੇ। ਮਹਾਰਾਜ ਕਹਿੰਦੇ ਐਂ ਨਾ ਸੋਚਿਓ ਮੈਂ ਲਾਲਚ ਕਰਿਆ ਜਾਂ ਮੈਂ ਆਪਣੇ ਲਈ ਮੰਗ ਰਿਹਾ ਹਾਂ। ਜਹ ਲਾਲਚ ਗੁਣ ਕਵ ਕਹਿਓ ਦਾਸ ਗੋਬਿੰਦ ਸਮਾਜ। ਮਹਾਰਾਜ ਕਹਿੰਦੇ ਇਹ ਮੈਂ ਆਪਣੇ ਖਾਲਸੇ ਲਈ ਮੰਗ ਕੀਤੀ ਹੈ। ਸਰਬ ਲੋ ਗ੍ਰੰਥ ਪੂਰਾ ਕਰਕੇ, ਤਿੰਨੇ ਦਰਬਾਰਾਂ ਦੀ ਬਾਣੀ ਸੰਪੂਰਨ ਕਰਕੇ ਇਹ ਅਰਦਾਸ ਕੀਤੀ ਅਕਾਲ ਪੁਰਖ ਅੱਗੇ। ਜਹਿ ਲਾਲਚ ਗੁਣ ਕਵ ਕਹਿਓ ਮਹਾਰਾਜ ਜੀ, ਤੁਹਾਡਾ ਸਾਜਿਆ ਨਵਾਜਿਆ ਖਾਲਸਾ ਪੰਥ ਅੱਜ ਦੁਨੀਆਂ ਦੇ ਤਖਤੇ ਤੇ ਕਾਇਮ ਹੈ, ਤੇ ਆਹ ਜਿਹੜਾ ਮੈਂ ਲਾਲਚ ਕਰਕੇ ਚੀਜ਼ਾਂ ਮੰਗੀਆਂ ਇਹ ਖਾਲਸੇ ਪੰਥ ਲਈ ਮੰਗੀਆਂ। ਦਾਸ ਗੋਬਿੰਦ ਸਮਾਜ ਆਪਣੇ ਆਪ ਨੂੰ ਦਾਸ ਗਿਆ, ਕਹਿੰਦੇ ਮੈਂ ਹੋ ਪਰਮ ਪੁਰਖ ਤੋਂ ਦਾਸਾ। ਕਹਿੰਦੇ ਜੀ ਫਿਰ ਖਾਲਸਾ? ਕਹਿੰਦੇ ਖਾਲਸਾ ਅਕਾਲ ਪੁਰਖ ਕੀ ਫੌਜ, ਐਡਾ ਵੱਡਾ ਸਤਿਕਾਰ ਦਿੱਤਾ। ਫਤਿਹ ਹੋਵੇ ਸਤਿਗੁਰੂ ਕੀ ਉਦੈ ਅਸਤ ਲਹੋ ਰਾਜ। ਇੱਥੇ ਸ਼ਬਦ ਪੂਰਾ ਹੋ ਗਿਆ। ਫਤਿਹ ਹੋਵੇ ਸਤਿਗੁਰੂ ਕੀ। ਕਲੰਗੀਧਰ ਕਹਿੰਦੇ ਜਿਹੜੇ ਗੁਰੂ ਨਾਨਕ ਸਾਹਿਬ ਨੇ ਮੱਕੇ ਵਿੱਚ ਕਰਨੀ ਨਾਵਾਂ ਉਚਾਰ ਕੇ ਕਿਹਾ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਈ, ਉਹ ਸਤਿਗੁਰਾਂ ਦੀ ਫਤਿਹ ਹੋਵੇਗੀ ਸਾਰੇ ਵਿਸ਼ਵ ਦੇ ਵਿੱਚ। ਫਤਿਹ ਹੋਵੇ ਸਤਿਗੁਰੂ ਕੀ ਉਦੈ ਅਸਤ ਲਹੋ ਰਾਜ। ਜਿਹੜੇ ਪ੍ਰਾਪਤ ਹੱਡੀ ਚੱਬੀ ਜਿੱਦਾਂ
ਸਾਹਿਬ ਨੇ ਦੇ ਜਿਹਨਾਂ ਨੇ ਹਮ ਕੋ ਲੁੱਟਿਆ, ਮੈਨੂੰ ਲੁੱਟਿਆ। ਮੈਂ ਈਰਾਨ ਤੋਂ ਆਇਆ, ਈਰਾਨ ਤੋਂ ਅਫਗਾਨਿਸਤਾਨ, ਪੰਜਾਬ, ਪੰਜਾਬ ਤੋਂ ਅੱਗੇ ਦਿੱਲੀ ਸੀ। ਇਹਦਾ ਈਰਾਨ ਤੋਂ ਲੈ ਕੇ ਦਿੱਲੀ ਤੱਕ ਮੇਰੇ ਸਾਹਮਣੇ ਕੋਈ ਅੜਿਆ ਨਹੀਂ। ਇਹ ਕੌਣ ਨੇ ਜਿਹਨਾਂ ਨੇ ਮੈਨੂੰ ਲੁੱਟਿਆ, ਜਿਹਨਾਂ ਨੇ ਮੇਰਾ ਰਾਹ ਕਾਢਾ ਹੈ, ਮੇਰੀ ਰਾਹ ਜਾਣ ਦੀ ਫੌਜ ਨੇ ਕੋਲੋਂ ਲੜਕੇ ਛੁਡਾ ਕੇ ਲੈ ਗਏ ਨੇ, ਮੇਰੀ ਫੌਜ ਦੇ ਘੋੜੇ ਖੋਹ ਕੇ ਲੈ ਗਏ ਨੇ, ਮੇਰੀ ਫੌਜ ਦੇ ਕੋਲੋਂ ਪੈਸਾ ਟਕਾ ਖੋਹ ਕੇ ਲੈ ਗਏ ਨੇ। ਕੌਣ ਨੇ ਉਹ ਦੱਸ ਤਾਂ ਸਹੀ ਜਰਾ। ਮੈਂ ਦੁਨੀਆ ਦੇ ਉੱਤੇ ਉਹਨਾਂ ਸਿੱਖਾਂ ਦਾ ਨਾਮੋ ਨਿਸ਼ਾਨ ਨਹੀਂ ਰਹਿਣ ਦਿਆਂਗਾ। ਉਹ ਕਿਹੜੇ ਮੁਲਕ ਦੇ ਰਹਿਣ ਵਾਲੇ ਨੇ, ਉਹਨਾਂ ਦੀ ਜਾਤ ਕੀ ਹੈ, ਉਹਨਾਂ ਦੀ ਬਰਾਦਰੀ ਭਾਈਚਾਰਾ, ਉਹਨਾਂ ਦਾ ਟਿਕਾਣਾ ਦੱਸ ਦੇ ਜਰਾ ਮੈਨੂੰ। ਨਾਦਰ ਸ਼ਾਹ ਦੀ ਗੱਲ ਸੁਣ ਕੇ ਖਾਨ ਬਹਾਦਰ ਜਖਮੀਆ ਖਾਨ ਏਦਾਂ ਕਹਿਣ ਲੱਗਾ, ਮੁਲਕ ਉਸੇ ਕੋ ਨਾਹੀਂ ਨਿਸ਼ਾਨੀ। ਕਹਿਣ ਲੱਗਾ ਜੀ ਉਹਨਾਂ ਦੇ ਮੁਲਕ ਦੀ ਕੋਈ ਨਿਸ਼ਾਨੀ ਨਹੀਂ ਹੈ, ਉਹਨਾਂ ਦਾ ਮੁਲਕ ਸਾਰੀ ਧਰਤੀ ਬੰਦੇ।